वेरी गुड जी, क्या बात जी। अफजाल भाई है जी साडे नाल मौजूद ने। अफजाल भाई, अफजाल भाई कोई गल कीती है? वाह जी वाह, ऐ उस्ताद जी बहुत गाढ़ा है कबूतर। हां जी, एदी उम्र ज्यादा या उंजी गाढ़ा निकलया? मैं भी 5 साल दा है, गाढ़ा निकलया है। हां जी, वेरी गुड। आप जाके उस्ताद उना काले मुंह वाला कबूतर काट के लैन दा जे चंगे सारे ही है ने, ते कोई एक्स्ट्रा क्वालिटी चंगा होएगा जी, क्यों उस्ताद री ने मैं कह दिया है। सवाल ना साथ जी मैं करांगा, कबूतर वेख ही बैठे हैं काले मुंह वाले, एने जे लाल टोनी वाले कबूतर क्यों नहीं आए? वाह जी वाह, लो जी उस्ताद और काले मुंह वाले कबूतरां दा पहला स्टफ बखा रहे, दूसरे स्टफ दे कबूतर अजे बखान गए। वाह जी वाह, अल्लाह हाय थी आला, देखो कैसा उत्तू छपे होया। दूसरे पल्ले दा भी शौक करो, क्योंकि लाल छाप है ने। एक और काले मुंह वाला कबूतर देखो जी, उस्ताद बिल्लू बोड़ी मल्ला ऑफ सियालकोट, सियालकोट के सीनियर पुराने उस्ताद ने जी माशाल्लाह, ते कबूतर भी इन्हां कोल बहुत म्यारी बहुत आला है। देखो जी काले मुंह वाले कबूतर का जरा शौक करो दोस्तों, एदे उत्ते लाल छाप आ गए ने। है वे सादरी पकाने ने इन्हां दे विच्चों लाल टोनी वाले भी निकलदे ने, हाथ च नहीं खलोना ज्यादा, जो बंतर तुहानूं मैं विखाना चाहुंदा ना ओ ए नहीं विखाना। लो जी शौक करो जरा जी, आख लो क्या बात है। लो जी ए काले वाले पल्ले दा शौक करो जी दोस्तों, तुसीं कहना यार कबूतर बहुत कमाल पा रहे, मगर है जो कमाल ने दसो मैं करा की। वेखो ना जी आप वेख लो, कोई बच्चे तो नहीं ना है, समझदार माशाल्लाह शकीन है। इन्हां दा पर वेखो, बगल वेखो, पल्ला जिथों शुरू हो रहा है वह वेखो, तिलियां वेखो माशाल्लाह, बार आले पर वेखो, टॉप क्वालिटी ਬਰੀਕ ਪੇਪਰ ਬਿਲਕੁਲ ਹਾਂਜੀ ਬਿਲਕੁਲ ਲੈਦਰ ਵੇਖੋ, ਤੀਲੀਆਂ ਬਰੀਕ, ਸਟਫ ਬਰੀਕ ਪਰ ਚੌੜੇ, ਸਾਡੇ ਕੋਲ ਇਹ ਵੀ ਬਹੁਤ ਮਿਆਰੀ ਜਾ ਵੇਖੋ ਨਾ।
ਸਿੰਘ ਵਾਲੇ ਹੁਣ ਆਏ ਨੇ ਨਾ ਮਾਧੁਰੀ ਹੁਣ ਚੇਂਜ ਕੀਤਾ ਹੈ ਸਟਾਫ ਮਾਸ਼ਾਅੱਲਾ ਜੀ ਯਾਰ ਸਿਆਲਕੋਟ ਦੀ ਮਸ਼ਹੂਰ ਹੈ ਜ਼ਮਾਨਾ ਬਰੀਡ ਮੇਰੀ ਇੱਕ ਗੱਲ ਵੀ ਹੁੰਦੀ ਸੀ ਉਸਤਾਦ ਹੋਰਾਂ ਨਾਲ ਉਹਨਾਂ ਕਿਹਾ ਇੰਨੇ ਚੰਗੇ ਕਬੂਤਰ ਵੀ ਨਹੀਂ ਤਾਂ ਕਰਕੇ ਜਦੋਂ ਦੇ ਕਬੂਤਰ ਮੇਰੇ ਕੋਲ ਆਏ ਨੇ ਮੈਂ ਫਿਰ ਇਹਨਾਂ ਦਾ ਹੀ ਸ਼ੌਕ ਕੀਤਾ ਬਹੁਤ ਵਾਲਾ ਕਬੂਤਰ ਨੇ ਜੀ ਵੇਖੋ ਜੀ ਹੱਥ ਕਬੂਤਰ ਛੱਡ ਦਿਓ ਬਾਹਰ ਬਹੁਤ ਆ ਲੈਣ ਬਹੁਤ ਆ ਲੋ ਜੀ ਸਾਡੇ ਦੋਸਤਾਂ ਨੂੰ ਸ਼ੋਕ ਕਰਵਾਉਣ ਵਾਸਤੇ ਹੋਰ ਕਬੂਤਰ ਲੈ ਕੇ ਆਏ ਜੀ ਉਸਤਾਦ ਮੁਹਤਰਮ ਸਭ ਭਰਾਵਾਂ ਨੂੰ ਅੱਛੇ ਕਬੂਤਰਾਂ ਦਾ ਠੜਕ ਕਰਾ ਰਹੇ ਹਾਂ ਹਾਂਜੀ ਹਾਂਜੀ ਬਿਲਕੁਲ ਜੀ ਅੱਛਾ ਸ਼ੌਕ ਹੋਏ ਕੋਈ ਦਿਲ ਨੂੰ ਐਂਜੀ ਗੱਲ ਬਿਲਕੁਲ ਵੇਖੋ ਨਾ ਹੁਣ ਤੁਹਾਨੂੰ ਮੇਰੇ ਮਾਸ਼ਾਅੱਲਾ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਜੀ ਜੀ ਇਹਨਾਂ ਦਾ ਬਹੁਤ ਅੱਛਾ ਰਿਜ਼ਲਟ ਹੈ ਹਾਂਜੀ ਤੇ ਇਹ ਹੁਣੀ ਨਵੇਂ ਪੱਠੇ ਬਣੇ ਨੇ ਵੈਰੀ ਗੁੱਡ ਕੜੀਆਂ ਵੀ ਹੋ ਸਕਦਾ ਦੇ ਦੇ ਮੇਰੇ ਜੋੜਿਆਂ ਵਾਸਤੇ ਰੋ ਲੋ ਕਿਆ ਬਾਤ ਵਾਹ ਇਹਨਾਂ ਨੂੰ ਫਿਰ ਉਸਤਾਦ ਜੀ ਐਫ ਓਰ ਵੀ ਇਸ ਹਾਲਤ ਚ ਵੀ ਛੱਡਦੇ ਉਡਾਉਂਦੇ ਹੋ ਕਿਆ ਬਾਤ ਬੜੀ ਦਲੇਰੀ ਹੈ ਉਸਤਾਦ ਜੀ ਤੁਹਾਡੀ ਹਾਂਜੀ ਹਾਂਜੀ ਕਿਆ ਬਾਤ ਲਓ ਦੂਸਰੇ ਕਾਲਜ ਵਾਲੇ ਪੱਠੇ ਦਾ ਵੀ ਸ਼ੌਕ ਕਰੋ ਜੀ ਬਿਲਕੁਲ ਵੈਰੀ ਗੁੱਡ ਲਓ ਜੀ ਸਰ ਦਾ ਵੀ ਸ਼ੌਕ ਕਰੋ ਜੀ ਤੇ ਬਹੁਤ ਤੇਜ਼ ਪੱਠਾ ਮਾਸ਼ਾਅੱਲਾ ਖੁੱਲਣੀ ਨੀ ਨਾ ਦੇ ਰਿਹਾ
लाल दाल लाल दाग जो ऊपर जी सादे मोहतरम वाह जी वाह। लो जी तकरीब कहते पठे जे पहले साल दे बाजी तो आप नहीं करते मेरे हाथ से आंदे भड़कन लग पा वाह ਪਰਦਾ ਵੀ ਸ਼ੋਕ ਕਰੋ ਬਿਲਕੁਲ ਬਰੀਕ ਸਟਾਫ ਚੋੜੇ ਪਰ ਬਰੀਕ ਤੀਲੀਆਂ ਇਹ ਜਿਹੜਾ ਕਬੂਤਰ ਹੈ ਸਾਜ ਜੀ ਤੁਹਾਡੇ ਹੱਥ ਚ ਇਹਦੇ ਬਾਰੇ ਕੁਝ ਦੱਸੋ ਜੀ ਵਾਹ ਜੀ ਵਾਹ ਇਹ ਵੀ ਸਾਜ ਜੀ ਪਿਓਰ ਕਾਲੇ ਮਾਲ ਹੈ ਹਾਂਜੀ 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 ਬਿਲਕੁਲ ਵਾਹ ਜੀ ਵਾਹ ਲਓ ਜੀ ਇਹ ਕਾਲੇ ਮੂੰਹ ਵਾਲਿਆਂ ਦੇ ਵਿੱਚ ਵੀ ਜ਼ਰਾ ਟੇਸਟ ਚੇਂਜ ਕਰੋ ਜੀ ਪ੍ਰੋਫੈਸਰ ਇਮਤਿਆਜ਼ ਸਾਹਿਬ ਦੇ ਕਬੂਤਰ ਜਦੋਂ ਵਿੱਚ ਕਿਸੇ ਨੇ ਕਾਲੇ ਮੂੰਹ ਵਾਲਿਆਂ ਚ ਲਾਲ ਚਿੜੀ ਵਾਲੀ ਕਬੂਤਰੀ ਸ਼ੇਖ ਅਫਜ਼ਲ ਸਾਹਿਬ ਦੀ ਉਹਦਾ ਬਲੱਡ ਇਹਨਾਂ ਦੇ ਵਿੱਚ ਆਇਆ ਬੜੀ ਪੁਰਾਣੀ ਗੱਲ ਹੈ ਲਾਲ ਚਿੜੀ ਵਾਲੀ ਅੱਛਾ ਵਾਹ ਜੀ ਵੈਰੀ ਗੁੱਡ ਕਿਆ ਬਾਤ ਆ ਹਾ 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 ਕੀ ਵੇ ਤੇ ਤੇ ਕਬੂਤਰ ਦੀ ਪਰ ਪੱਲਾ ਲੋ ਜੀ ਦੋਸਤੋ ਦੂਸਰੇ ਪਰ ਦਾ ਵੀ ਸ਼ੌਕ ਕਰੋ ਜੀ ਕਿਆ ਬਾਤ ਬੰਤਰ ਵੇਖੋ ਬੈਲੈਂਸ ਹਾਂ ਵਾਹ ਜੀ ਵਾਹ ਕਈ ਝੋਲੀਆਂ ਤੋਂ ਬਾਅਦ ਕਿਧਰੇ ਇੱਕ ਅੱਧਾ ਇੰਚ ਦਾ ਪੀਸ ਕੱਢਦੇ ਨੇ ਲੋ ਜੀ ਦੋਸਤੋ
मैनू तो इंज लगता कि मैं तुहानू अज काले मुंह वालियां दा ठरक करा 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 के रजा छड़िया हुण तुसीं दसणा कि कैसा शौक होया अज दा वाह जी वाह। लो जी दोस्तों दूसरे पल्ले का भी शौक करो। मशहूरे जमाना काले मुंह वाले शेखां वाले कबूतर उस्ताद बिल्लू बोड़ी मल्लाप सियालकोट, सियालकोट का जाणिया पछाणिया नाम, मोतबर सीनियर नाम, अरसा दराज तो बाजियां उडांदे रहे ने ते उडा रहे ने। उन्हां दे साहबजादे ने जी बिलाल भाई ओ शागिर्द ने सफदर अली बाजवा साहब है। अंदर आजान बड़ा अच्छे तरीके जानता है पी साल तू जो बंद आंदर तू भी जानता हूं कूले ने शे अब्दुल लड़ाई नहीं ली जो कबूतर ने लाए असल मेरे अबे का यार पता लगा बड़ा खड़ोते चार
कलर अगर वैरायटी देखो कपड़े हर कपड़े च कलर गल करना चंगी तरह का काम कर रहे मैदान आले पास राजू भलवान का घर क्वालिटी जेडे साडे को पैंदी है कबूतर ते बहुत सदियां पुराने कबूतर फैंसी कबूतर दूसरा घर नहीं देखा अपने जेडे मैं बनाए ने घर कोई मीजियां कोई कबूतर बैठे ने मेहरबानी ना लाल बिलियां लाल मोती यकीन करो जी ठीक हो गया जी साधे मोहतरम एक गल काले मुंह वाला माशाल्लाह तुसी बड़े म्यारी कबूतर तां पाए ने मेडिकल वाले भी कबूतर अपने कोल आए ने जी मेडिकल वाले जेडे मेरे को ने पुराने कबूतर ने हां जी ते लोकां ने पता नहीं केड़ा केड़ा मेडिकल वाला ते पाए हां जी जेड़ा मेरे को कबूतर है मेडिकल वाला है घड़ी घड़ी उम्र लड्डी मेरे को मैडिकल इन्हां नु मैं बटेरे कहंदा मेडिकल
ਮੈਡੀਕਲ ਵਾਲੇ ਕਬੂਤਰ ਨੇ ਪਿਓਰ ਮੈਡੀਕਲ ਵਾਲਾ ਕਬੂਤਰ ਵਾਹ ਜੀ ਲੋ ਜੀ ਦੋਸਤੋ ਸਾਦਰਾਂ ਦਾ ਪਿਓਰ ਮੈਡੀਕਲ ਵਾਲਾ ਮੇਨ ਬਰੀਡਰ ਵੱਡਾ ਕਬੂਤਰ ਹੈ ਜੀ कमाल कुंदा लगता है बहुत क्या बात ये साधना सानु मेडिकल वाले कबूतर का भी शौक करवाया काले मुंह वाले बहुत आला कबूतर जी जी कुछ कुछ आइटम दिखा रहे हैं सारी दिखाने लगी है जी बड़ा हां जी गल है हां जी गल है बहुत ज्यादा वक्त लग जाना घर कामयाब ब्रीड फिर भी उड़ा के फिर जुड़े पाना बिलकुल बिलकुल मेडिकल वाले कबूतर कमाल दा बटेरा कबूतर है जी बैलेंस चेक करो वेरी गुड करो जी
ਲਓ ਜੀ ਦੋਸਤੋ ਤੁਹਾਨੂੰ ਅੱਜ ਦਾ ਬਹੁਤ ਕਮਾਲ ਦੇ ਐਂਟੀਕ ਕੁਆਲਿਟੀ ਦੇ ਕਬੂਤਰ ਵਿਖਾਏ ਨੇ ਪਿਓਰ ਸਿਆਲਕੋਟੀ ਕਬੂਤਰ ਕਾਲੇ ਮੂੰਹ ਵਾਲੇ ਬਟੇਰੇ ਥੋੜਾ ਇੱਕ ਸ਼ੋਕ ਕਰਾ ਨਾ ਲਵਾਂ ਇਸ ਕਬੂਤਰ ਦਾ ਦੋਸਤਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਜੀ ਮੈਡੀਕਲ ਜੀ ਅਫਜ਼ਾਲ ਭਾਈ ਤੁਸੀਂ ਕੁਛ ਕਹਿਣ ਲੱਗੇ ਸਰ ਹਾਂਜੀ ਮਾਸ਼ਾਅੱਲਾ ਜੀ ਅਫਜ਼ਾਲ ਭਾਈ ਨੇ ਕਿਹਾ ਤੋ ਜੀ ਜਿਹੜਾ ਵੱਡਾ ਕਬੂਤਰ ਤੁਹਾਨੂੰ ਪਹਿਲੇ ਸ਼ੋਕ ਕਰਾਇਆ ਉਹਦੇ ਪੋਤਰੀਆਂ ਪੋਤਰੇ ਨੇ ਉਹਦੀ ਥਰਡ ਜਨਰੇਸ਼ਨ ਹੈ ਮੈਡੀਕਲ ਵਾਲੇ ਨੇ ਇਹਨਾਂ ਦਾ ਸ਼ੋਕ ਲਓ ਜੀ ਦੋਸਤੋ ਇਹਦੀ ਵੀ ਅੱਖ ਦਾ ਸ਼ੋਕ ਕਰੋ ਸਾਜੀ ਇਹਨਾਂ ਦੀ ਅੱਖ ਦੇ ਵਿੱਚ ਹੈ ਜਿਹੜੀ ਲਾਲਗੀ ਹੈ ਲਾਲਗੀ ਇਹਦੇ ਵਿੱਚ ਕਾਲੇ ਮੂੰਹ ਵਾਲਾ ਆਇਆ ਅੱਛਾ ਵੈਰੀ ਗੁੱਡ ਕਿਉਂਕਿ ਪਿੱਛੋਂ ਬੇਸਿਕਲੀ ਆ ਇੱਕ ਹੀ ਕਬੂਤਰ ਨੇ ਫਿਰ ਇਹ ਲਾਲਗੀ ਘਟਾ ਜਾਂਦੇ ਨੰਬਰ ਦੇ ਨਾਲ ਨਾਲ ਜੀ ਪੱਲੇ ਦਾ ਵੀ ਸ਼ੌਕ ਕਰੋ ਮਾਸ਼ਾਅੱਲਾ ਹਰ ਕਬੂਤਰ ਜਿਹੜਾ ਨਾ ਉਹ ਮਿਆਰੀ ਹੈ ਮੈਂ ਜਿੰਨੇ ਕਬੂਤਰ ਵਿਖਾਏ ਨੇ ਕੋਈ ਮੇਰੇ ਹੱਥ ਚ ਅਜੇ ਤੀਕਰ ਲੂਜ਼ ਕਬੂਤਰ ਨਹੀਂ ਆਇਆ ਜੀ ਪੂਰੇ ਦੇ ਪੂਰੇ ਫਿੱਟ ਕਬੂਤਰ ਹੈਵੀ ਮੈਡੀਕਲ ਵਾਲਾ ਜੀ ਲਓ ਜੀ ਇੱਕ ਹੋਰ ਮੈਡੀਕਲ ਵਾਲੇ ਬਟੇਰੇ ਕਬੂਤਰ ਦਾ ਸ਼ੋਕ ਕਰੋ ਜੀ ਵੈਰੀ ਇਹਨੂੰ ਸਾਜ ਉਡਾਇਆ ਵੀ ਆ ਪਿਓਰ ਮੈਡੀਕਲ ਵਾਲਾ ਜੇ ਕੋਈ ਇਹਦੇ ਵਿੱਚ ਤਰਾਸ ਨਹੀਂ ਤੇ ਬੱਚੇ ਹੁੰਦੇ ਆ ਸਾਧ ਹੋਰਾਂ ਕੋਲ ਰਾਤਾਂ ਨੂੰ ਬੈਠਦਾ ਹੈ ਹਾਂ ਬਿਲਕੁਲ ਅਰੇ ਕੁੰਦੇ ਦਾ ਸ਼ੋਕ ਕਰੋ ਜੀ ਵਾਹ ਕੀ ਕਮਾਲ ਕੁੰਦਾ ਲੱਗਾ ਅੱਜ ਜਿਹੜੇ ਦੋਸਤ ਕਹਿੰਦੇ ਨੇ ਬਹੁਤੀ ਬੁਲੰਦੀ ਨਹੀਂ ਕਰਦੇ ਆ ਕੀ ਕੁੰਦਾ ਇਹਨਾਂ ਨੂੰ ਲੱਗਾ ਹੋਇਆ ਐਸਾ ਕਮਾਲ ਹਾਂਜੀ ਉੱਠ ਕੇ ਸਮਾਨ ਵੜ ਜਾਣ ਵਾਲਾ ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ ਜੀ ਦੇਖੋ ਜੀ ਅੱਛਾ ਕਬੂਤਰ ਹੋਏ ਉਹਦੀ ਦੇਖਭਾਲ ਅੱਛੀ ਹੋਏ ਕਬੂਤਰ ਆਪੇ ਪੇ ਬੁਲੰਦੀ ਕਰਦੇ ਦੇਖੋ ਇਹਨਾਂ ਦਾ ਬਲਦ ਹੈ ਵਾਹ ਜਿਹਨੇ ਤੁਸੀਂ ਦੇਖੇ ਨੇ ਆਹ ਵੱਡੇ ਬਟੇਰੇ ਦਾ ਪੁੱਤਰ ਹੈ
माशाल्लाह लो जी ए जेड़े पठियां दा तुहानू शौक करवाया ए हुण इहनां दा बाप जे वड्डा बटेरा जेड़ा विखाया ए उहदा पुत्तर है जी असदुल्लाह वीडियो शेयर कर दियो ताकि ज्यादा तो ज्यादा दोस्त वीडियो वेख सकन अच्छा उस्ताद जी ए भी उड़े होया 5 साल उड़िया मुसलसल वाह जी वाह लो जी बाजवा साहब भी इहनूं अंदर छड़ के गए क्या बात है रात दे विच पड़े जे ते ए भी दसोगे की चीज है माशाल्लाह जी बहुत माशाल्लाह स्मार्ट कबूतर जे ते 5 साल ए कबूतर परफॉर्मेंस करता रहा 5 साल तो बाद उस्ताद सफदर अली बाजवा साहब ਉਹਨਾਂ ਕਹਿ ਜੀ ਇਹਨੂੰ ਜਿਹੜਾ ਨਾ ਹੁਣ ਤੁਸੀਂ ਉਡਾਣਾ ਨਹੀਂ ਇਹਨੂੰ ਜੋੜਿਆਂ ਚੋਂ ਪਾ ਕੇ ਗਏ ਨੇ ਮਾਸ਼ਾਅੱਲਾ ਵਾਕਿਆ ਜੀ ਇਹ ਹੈ ਹੀ ਬਰੀਡਿੰਗ ਦੇ ਲਾਇਕ ਉਸਤਾਦ ਸਫਦਰ ਅਲੀ ਬਾਜਵਾ ਸਾਹਿਬ ਮਾਸ਼ਾਅੱਲਾ ਸੀਨੀਅਰ ਤੇ ਸਮਝਦਾਰ ਸ਼ੌਕੀਨ ਨੇ ਉਹਨਾਂ ਐਵੇਂ ਨਹੀਂ ਇਹਨੂੰ ਵਿੱਚ ਛੋੜਿਆ ਉਹਨਾਂ ਨੂੰ ਪਤਾ ਕਿ ਇਹ ਬਹੁਤ ਬੜਾ ਬਰੀਡਰ ਕਬੂਤਰ ਵੀ ਹੈ ਜਿਹੜਾ ਕਬੂਤਰ 5 ਸਾਲ ਉੱਡਦਾ ਉਹ ਤੁਸੀਂ ਆਪ ਸਾਹਬ ਲਾ ਲਓ ਉਹ ਕਿਤਨਾ ਇੱਕ ਪਰਵਾਜ਼ੀ ਹੈ ਤੇ ਇਹਦਾ ਕੁੰਦਾ ਵੀ ਤੁਹਾਨੂੰ ਦੱਸੇਗਾ ਬਹੁਤ ਆਲਾ ਜੀ ਕਿਆ ਬਾਤ ਮਾਸ਼ਾਅੱਲਾ ਜੀ ਬਹੁਤ ਮਿਆਰੀ ਬਹੁਤ ਆਲਾ ਜੀ ਅੱਛਾ ਉਸਤਾਦ ਜੀ ਹੈ ਤੇ ਬੇਸ਼ੱਕ ਤੁਸੀਂ ਇਹਨਾਂ ਕਬੂਤਰਾਂ ਨੂੰ ਮੇਨਟੇਨ ਰੱਖਿਆ ਤੁਸੀਂ ਇਹਨਾਂ ਦੀ ਕੁਆਲਿਟੀ ਬਰਕਰਾਰ ਰੱਖੀ ਹੈ ਇਹਨਾਂ ਦੀ ਬਲੱਡ ਲਾਈਨ ਨੂੰ ਤੁਸੀਂ ਪਿਓਰ ਰੱਖਿਆ ਮਗਰ ਇੱਕ ਗੱਲ ਹੈ ਉਸਤਾਦ ਜੀ ਤੁਸੀਂ ਸੀਨੀਅਰ ਸ਼ੌਕੀਨ ਹੋ ਕੋਈ ਤੁਸੀਂ ਆਪਣੀ ਵੀ ਕੋਈ ਬਲੱਡ ਲਾਈਨ ਤਿਆਰ ਕੀਤੀ ਹੈ ਆਪਣੇ ਜਿਹੜੇ ਕਬੂਤਰ ਤੁਸੀਂ ਤਿਆਰ ਕੀਤੇ ਹੋਣ ਜੀ ਜੀ ਜਿਹੜੇ ਮੇਰੇ ਹੱਥ ਦੇ ਕਬੂਤਰ ਤਿਆਰ ਕੀਤੇ ਨੇ ਮੈਂ ਅੱਲਾ ਦੀ ਮਿਹਰਬਾਨੀ ਨਾ ਉਸਤਾਦ ਸਫਦਰ ਬਾਜਵਾ ਸਾਹਿਬ ਤੋਂ ਸਿੱਖਿਆ ਅੱਲਾ ਦੀ ਮਿਹਰਬਾਨੀ ਨਾ ਜਿਹੜਾ ਵੀ ਕੋਈ ਜੋੜਾ ਲਾਏ ਆ ਅੱਲਾ ਦੀ ਮਿਹਰਬਾਨੀ ਨਾ ਸੋਹਣੇ ਨੇ ਕਦੀ ਮਾਯੂਸ ਨਹੀਂ ਕਰੋ ਵਾਹ ਜੀ ਕੀਤਾ